ਚੱਕਿਆ ਆ, ਆਖਿਰ ਇਹ ਬਿਜਲੀ ਦਾ ਮੁੱਦਾ ਹੈ ਕੀ ਆ, ਔਰ ਤੁਹਾਨੂੰ ਕੀ ਲੱਗ ਰਿਹਾ ਕਿ ਜਿਹੜੇ ਬਿਜਲੀ ਦੇ ਰੇਟ ਲਗਾਤਾਰ ਵੱਧ ਰਹੇ ਨੇ ਕਾਰਨ ਕੀ ਨੇ? ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਮੈਨੂੰ ਹੈਰਾਨਗੀ ਇਹ ਆ ਕਿ ਅਕਾਲੀ ਦਲ ਨੇ ਵੀ ਇਸ ਚੀਜ਼ 'ਤੇ ਧਰਨਾ ਲਾਇਆ ਕਿ ਬਿਜਲੀ ਦੇ ਰੇਟ ਬਹੁਤ ਵੱਧ ਰਹੇ। ਉਹਨਾਂ ਨੇ ਮੋਗੇ 'ਚ ਉਹਨਾਂ ਨੇ ਧਰਨਾ ਲਾਇਆ, ਮਗਰਮੱਛ ਦੇ ਬੜੇ ਆਂਸੂ ਕੱਢੇ। ਉਹਨਾਂ ਨੇ ਤਾਂ ਚਲੋ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਉਹਨਾਂ ਦੇ ਨਾਲ ਵਰਕਰ ਸੀਗੇ, ਅਹੁਦੇਦਾਰ ਸੀਗੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ, ਸ਼ਾਇਦ ਉਹਨਾਂ ਨੂੰ ਨੌਲੇਜ ਨਹੀਂ ਸੀ ਕਿ 4 ਮਾਰਚ 2016 ਇਹਨਾਂ ਦੀ ਸਰਕਾਰ ਸੀ, ਇਹਨਾਂ ਦੇ ਪ੍ਰਧਾਨ ਸਾਹਿਬ ਨੇ ਪਾਵਰ ਪਰਚੇਜ ਐਗਰੀਮੈਂਟ ਕੀਤੇ 3 ਪ੍ਰਾਈਵੇਟ ਕੰਪਨੀਆਂ ਨਾਲ, ਸਟਰਲਾਈਟ ਕੰਪਨੀ, ਲਾਰਸਨ ਅਤੇ GVK। ਇਹਨਾਂ ਨਾਲ ਜਦੋਂ ਇਹਨਾਂ ਨੇ ਸੌਦਾ ਕੀਤਾ ਸਾਡੀ ਪੰਜਾਬ ਦੀ ਬਿਜਲੀ ਦਾ, ਇੰਨੇ ਹਾਈ ਰੇਟ 'ਤੇ ਇਹਨਾਂ ਨੇ ਸੌਦੇ ਕਰਤੇ, ਜਿਹਦਾ ਨਤੀਜਾ ਅੱਜ ਸਾਨੂੰ ਦੇਖਣਾ ਪੈ ਰਿਹਾ ਕਿ 10-11 ਰੁਪਏ ਪਰ ਯੂਨਿਟ ਬੰਦੇ ਨੂੰ ਬਿਜਲੀ ਦਾ ਬਿੱਲ ਆ ਰਿਹਾ, ਅਤੇ 15-15, 20-20 ਹਜ਼ਾਰ ਆਮ ਘਰਾਂ ਦਾ ਬਿੱਲ ਆ ਰਿਹਾ, ਅਤੇ ਉਹ ਮਗਰਮੱਛ ਦੇ ਆਂਸੂ ਕੱਢ ਰਹੇ ਆ। 4 ਮਾਰਚ 2016 ਨੂੰ MOU ਸਾਈਨ ਹੁੰਦਾ ਵਿਦ ਦਾ ਇਨਵੋਲਵਮੈਂਟ ਆਫ ਸੈਂਟਰਲ ਗਵਰਨਮੈਂਟ ਅੰਡਰ ਉਦੇ, ਉਹਦੇ 'ਚ ਇਹ ਐਗਰੀਮੈਂਟ ਹੁੰਦੇ ਆ, ਪੰਜਾਬ ਪਾਵਰ ਐਗਰੀਮੈਂਟ। ਅਤੇ ਇਹ ਮੈਂ ਹੈਰਾਨ ਹਾਂ ਕਿ ਮਤਲਬ ਇਹਨਾਂ ਨੂੰ ਬਿਲਕੁਲ ਸ਼ਰਮ ਹੀ ਨਹੀਂ ਹੈਗੀ ਕਿ ਅਸੀਂ ਲੋਕਾਂ 'ਚ ਇੰਨੀ ਗੁੰਮਰਾਹ ਲਈ ਰਾਜਨੀਤੀ ਕਰ ਰਹੇ ਹਾਂ। ਅਤੇ ਦੂਜੇ ਪਾਸੇ ਜਿਹੜੀ ਕਾਂਗਰਸ ਸਰਕਾਰ ਸੀ, ਉਹ 2017 'ਚ ਬੜਾ ਟੰਡੋਰਾ ਪਿੜਦੀ ਸੀ ਕਿ ਅਸੀਂ ਆਡਿਟ ਵੀ ਕਰਾਵਾਂਗੇ, ਜਿਹੜੇ ਇਹਨਾਂ ਨੇ PPA ਪਾਵਰ ਪਰਚੇਸਡ ਐਗਰੀਮੈਂਟ ਹੈ, ਇਹਨੂੰ ਅਸੀਂ ਰਿਵਿਊ ਵੀ ਕਰਾਂਗੇ, ਸਾਰੀ ਐਗਰੀਮੈਂਟ ਰੱਦ ਕਰਕੇ ਨਵੇਂ ਸਿਰ ਤੋਂ ਐਗਰੀਮੈਂਟ ਦੇਵਾਂਗੇ। ਹੁਣ ਉਹ ਵੀ ਚੁੱਪ ਬੈਠੇ ਆ। ਜਾਖੜ ਸਾਹਿਬ ਨੇ 10-10, 15-15 ਪ੍ਰੈਸ ਕਾਨਫਰੰਸ ਕੀਤੇ, ਹੁਣ ਉਹ ਵੀ ਪਤਾ ਨਹੀਂ ਕਿੱਥੇ ਲੋਪ ਨੇ। ਕੈਪਟਨ ਸਾਹਿਬ ਵੈਸੇ ਚੁੱਪ ਨੇ। ਅਤੇ ਇੱਥੋਂ ਸਾਬਿਤ ਹੁੰਦਾ ਜੋ ਸਿੱਧੂ ਸਾਹਿਬ ਨੇ ਬਠਿੰਡੇ 'ਚ ਬਿਆਨ ਦਿੱਤਾ ਹੈ ਨਾ, ਮੈਨੂੰ ਲੱਗਦਾ ਜੋ ਇਹਨਾਂ ਦੀ ਕਾਰਗੁਜ਼ਾਰੀ ਆ ਨਾ ਦੋਨੋਂ ਸਰਕਾਰਾਂ ਦੀ, ਉਹ ਆਪ ਹੀ ਸਾਬਿਤ ਕਰ ਦਿੰਦੀ ਕਿ ਇਹ ਮਿਲੀ ਭੁਗਤ ਨਾਲ ਹੀ ਚਲਾ ਰਿਹਾ ਪੰਜਾਬ। ਸਰ, ਕਾਰਨ ਕੀ ਆ? ਦਿੱਲੀ ਦੇ ਵਿੱਚ ਬਿਜਲੀ ਸਸਤੀ ਆ, ਔਰ ਬਾਕੀ ਸਾਰੇ ਸੂਬੇ ਅਗਰ ਪੰਜਾਬ ਦੇ ਤੋਂ ਇਲਾਵਾ ਛੱਡ ਦਿੱਤਾ, ਪੰਜਾਬ ਨੂੰ ਛੱਡ ਦਿੱਤਾ ਜਾਵੇ, ਬਾਕੀ ਸੂਬਿਆਂ ਦੀ ਗੱਲ ਕੀਤੀ ਜਾਵੇ ਤਾਂ ਬਿਜਲੀ ਸਸਤੀ, ਅਤੇ ਪੰਜਾਬ ਦੇ ਵਿੱਚ ਜਿਹੜੇ ਆ ਲਗਾਤਾਰ ਰੇਟ ਵੱਧਦੇ ਜਾ ਰਹੇ ਨੇ, ਕਾਰਨ ਕੀ ਆ? ਸਰ, ਕਾਰਨ ਉਹੀ ਹੈ ਨਾ, ਜਿਹੜੇ ਇਹਨਾਂ ਨੇ ਪਾਵਰ ਪਰਚੇਸ ਐਗਰੀਮੈਂਟ ਕੀਤੇ ਆ, ਐਸ ਪਰ ਦੇਅਰ ਐਗਰੀਮੈਂਟ 2016 ਤੋਂ ਲੈ ਕੇ 2017 ਤੱਕ 5% ਹਾਈਕ ਇਨ ਟੈਰਿਫ, 2017 ਤੋਂ ਲੈ ਕੇ 2018 ਤੱਕ 9% ਹਾਈਕ ਇਨ ਟੈਰਿਫ, ਇਹ ਇਹਨਾਂ ਦੇ ਐਗਰੀਮੈਂਟ ਸਾਈਨ ਹੋਏ ਹੋਏ ਆ। ਹਰ ਸਾਲ ਕਿੰਨੇ ਪਰਸੈਂਟ ਟੈਰਿਫ ਹਾਈਕ ਹੋ ਰਿਹਾ, ਪਰ ਇਹ ਲੋਕਾਂ 'ਚ ਨਾ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਮੀਡੀਆ ਵੀ ਇਸ ਚੀਜ਼ ਨੂੰ ਨਹੀਂ ਦਿਖਾ ਰਹੀ ਕਿ ਅਸਲੀਅਤ ਕੀ ਆ, ਸੱਚਾਈ ਕੀ ਆ, ਜਿਹਦੇ ਕਰਕੇ ਅਸੀਂ ਧਰਨਾ ਵੀ ਲਗਾਇਆ ਕੱਲ੍ਹ ਪਟਿਆਲੇ 'ਚ ਕਿ ਲੋਕਾਂ 'ਚ ਇੱਕ ਅਵੇਅਰਨੈਸ ਲੈ ਕੇ ਆਈਏ, ਜਾਗਰੂਕਤਾ ਲੈ ਕੇ ਆਈਏ ਕਿ ਇਹ ਅਕਾਲੀ ਦਲ ਨੇ ਤਾਂ ਬੀਜ ਬੀਜਿਆ, ਅੱਗੋਂ ਕਾਂਗਰਸ ਸਰਕਾਰ ਵੀ ਉਹਨੂੰ ਪਾਣੀ ਦੇ ਕੇ ਬੂਟਾ ਵੱਡਾ ਕਰ ਰਹੀ ਹੈ, ਨਾ ਕਿ ਉਹ ਬੂਟੇ ਨੂੰ ਵੱਢ ਰਹੀ ਆ, ਨਾ ਉਹ ਲੋਕਾਂ ਦੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕਰ ਪਾਈ। ਇਹਨਾਂ ਦੇ ਮੈਨੀਫੈਸਟੋ 'ਚ ਇੱਕ ਵਾਅਦਾ ਇਹ ਸੀ ਕਿ ਅਸੀਂ ਆਡਿਟ ਵੀ ਕਰਾਵਾਂਗੇ, ਰਿਵਿਊ ਵੀ ਕਰਾਵਾਂਗੇ ਪਾਵਰ ਪਰਚੇਜ ਐਗਰੀਮੈਂਟ, ਪਰ ਅੱਜ ਤੱਕ ਇਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ। ਸਰ, ਨਿਊਕਲੀਅਰ ਐਨਰਜੀ ਦੇ ਜਿਹੜੇ ਪਲਾਂਟ ਲੱਗਣ ਜਾ ਰਹੇ ਆ, ਇੱਕ ਬਠਿੰਡਾ ਦੇ ਵਿੱਚ, ਦੂਸਰਾ ਪਟਿਆਲਾ ਦੇ ਵਿੱਚ, ਕੀ ਕਹਿਣਾ ਚਾਹੋਗੇ? ਦੇਖੋ ਸਰ, ਪਲਾਂਟ ਤਾਂ ਆਪਾਂ ਇੱਦਾਂ ਤਾਂ BJP ਵਾਲੇ ਬੁਲੇਟ ਟ੍ਰੇਨ ਲਿਆਉਂਦੀਆਂ ਗੱਲਾਂ ਕਰੀ ਜਾਂਦੇ ਆ, ਜਦ ਕਿ ਟ੍ਰੇਨ ਹਾਸੀ ਹੋਈ ਜਾਂਦੇ ਆ, ਹੈ ਨਾ। ਆਪਾਂ ਅਗਲੀਆਂ ਗੱਲਾਂ ਬਹੁਤ ਕਰ ਦਿੰਦੇ ਹਾਂ, ਅਨਾਊਂਸਮੈਂਟਾਂ ਵੀ ਬਹੁਤ ਕਰ ਦਿੰਦੇ ਹਾਂ, ਸਾਡਾ ਦੇਸ਼ 40 ਅਨਾਊਂਸਮੈਂਟਾਂ 'ਤੇ ਜਾਂਦਾ, ਅਸੀਂ ਅਗਲੇ ਨਵੇਂ ਨਵੇਂ ਪ੍ਰੋਜੈਕਟ ਅਨਾਊਂਸ ਕਰ ਦਿੰਦੇ ਹਾਂ, ਪਰ ਜਿਹੜੀ ਸਾਡੀ ਬੇਸਿਕ ਨੈਸੈਸਿਟੀ ਆ, ਬੇਸਿਕ ਚੀਜ਼ ਆ, ਪਹਿਲੇ ਆਪਾਂ ਉਹਨਾਂ ਨੂੰ ਤਾਂ ਠੀਕ ਕਰ ਲਈਏ। ਹੈਲ ਤੱਕ ਆਪਾਂ ਕੂੜੇ ਨਹੀਂ ਚੱਕ ਪਾਉਂਦੇ, ਸੜਕਾਂ ਦੇ ਕਿਨਾਰੇ ਕੂੜਿਆਂ ਦਾ ਢੇਰ ਲੱਗਿਆ ਰਹਿੰਦਾ, ਅਵਾਰਾ ਪਸ਼ੂਆਂ ਨੂੰ ਅਸੀਂ ਸੰਭਾਲ ਸਕੇ, ਆਪਣੇ ਵਾਤਾਵਰਨ ਨੂੰ ਨਹੀਂ ਸਾਫ਼ ਕਰ ਸਕੇ, ਬੁੱਢਾ ਨਾਲਾ ਦੇਖੋ ਕਿੰਨਾ ਕੈਂਸਰ ਫੈਲ ਰਿਹਾ, ਅਤੇ ਆਪਾਂ ਅਗਲੀਆਂ ਗੱਲਾਂ ਕਰੀ ਜਾਂਦੇ। ਇਹ ਤਾਂ ਸਿਰਫ ਸਰ, ਇਹ ਫਿਰ ਮੈਂ ਉਹੀ ਕਹਿਣਾ, ਅੱਖਾਂ 'ਚ ਘੱਟਾ ਪਾਉਣ ਲਈ ਸਿਆਸਤ ਹੈ, ਲੋਕਾਂ ਨੂੰ ਡਾਈਵਰਟ ਕਰ ਦਿੰਦੇ ਆ ਮੇਨ ਮੁੱਦਿਆਂ ਤੋਂ, ਤਾਂ ਜੋ ਲੋਕ
ਕਿਸਾਨੀ ਦਾ ਮੁੱਦਾ ਛੱਡ ਦੇਣ, ਲੋਕ ਜਵਾਨੀ ਦਾ ਮੁੱਦਾ ਚੱਕਦੇ ਛੱਡ ਦੇਣ, ਬੇਰੁਜ਼ਗਾਰੀ ਦਾ ਮੁੱਦਾ ਛੱਡ ਦੇਣ, ਭ੍ਰਿਸ਼ਟਾਚਾਰ ਦਾ ਮੁੱਦਾ ਛੱਡ ਦੇਣ, ਬਲਾਤਕਾਰ ਦਾ ਮੁੱਦਾ ਛੱਡ ਦੇਣ, ਸਿਸਟਮ ਫੇਲੀਅਰ ਕਰਕੇ ਜਿਹੜੇ ਲੋਕ ਮਰ ਰਹੇ ਆ ਲੋਕ ਉਹ ਵਾਲੇ ਮੁੱਦੇ ਛੱਡ ਦੇਣ, ਬਸ ਇਹ ਨਵੇਂ ਅਨਾਊਂਸਮੈਂਟਾਂ ਕਰਕੇ ਲੋਕਾਂ ਦਾ ਧਿਆਨ ਉੱਧਰ ਨੂੰ ਲਗਾ ਦਿੰਦੇ ਅਤੇ ਆਪਣੀ ਵੋਟ ਬੈਂਕ ਲਈ ਸਿਆਸਤ ਕਰਦੇ ਆ।